जे आप कह दिए भी मैं कल भी दस्या सी भी अंग कढ़ना ये इदा का कम नहीं गा भी जाके अपने सेब केले ले आते तो जाके एक मंडी चो चके तो दूजी मंडी च जाके बेच आते इस तरह नहीं होंगे। जोड़े कोविड के पेशेंट होंगे वो इंटेंसिव केयर से सारे के सामने आई सी यू कट्ठे पे तो इज पॉसीबल भी एक बंदे का तुम इधर कर सकते हो बड़ी हादसों गल् ने। पिछले 15 दिन की आप गल करिए कोविड 19 के केसा के एकदम बड़ी तगड़ी रफ्तार के नाल वाधा होया ते पंजाब दे पूरे की गल करिए चाहे आप हिंदुस्तान की गल करिए मरीज़ बहुत ज़्यादा तेजी नाल वध रहे हैं ते मौतों का जिहड़ा आंकड़ा हैगा वह भी काफ़ी ज़्यादा वध चुके है। इस वास्ते कैप्टन अमरिंदर पंजाब दे मुख्यमंत्री वल्लों कोविड 4 अनलॉक दियां जो हिदायतां ने वो जारी करन तों इनकार कर दिता गया ते उन्हां वल्लों यह भी कहा गया बड़े निराशता भरे आलम दे विच कि लोग मेरी गल्लां नहीं सुणदे जो मैं हिदायतां जारी करदा उहदे उपर ध्यान नहीं दिंदे इस करके मैं सख्ती कर रहा। सो शनिवार ते एतवार दा लॉकडाउन शुरू हो गया तो उन्हां वल्लों यह भी कहा गया कि अगर लोग अपनियां हरकतां तों आवाज़ नहीं आउंदे तां मैं होर सख्ती करन ते मजबूर हो जाऊँगा। मेरे नाल गल्लबात करन वास्ते इस वक्त मौजूद ने मोहाली दे सिविल सर्जन डॉक्टर मनजीत सिंह गिल। सर 15 अगस्त तो बाद गल करिए पहला 40-50 के करीब केस आते हर रोज़ के हूँ 150 तो उपर टप चुका है एक दिन तो 250 भी आए है बड़ी रफ्तार नाल सर वाधा हो रहा है ये क्यों पिछले 15 दिन की आप गल करिए। जदों साढ़े कोले केस आते ने तो असं फिर उन्होंने कॉन्टैक्ट ट्रेसिंग करते हैं जब कॉन्टैक्ट ट्रेसिंग होंदी है एक्सटेंसिव जे आपां कॉन्टैक्ट ट्रेसिंग करिए फिर उसकी सैंपलिंग करिए जड़ा है केसां दा बदना एक किस्म का जरूरी ही हुंदा है जे उहदे विचों लब जांदे आ सानू के सो असी किसी नूं इग्नोर नहीं कर रहे जिथे भी सानू लगदा हैगा भी इत्थे केस आ जिवें सुहाणे थोड़े जे ज़्यादा केस आए सी असी उत्थे कैंप ला के सारे सुहाणे दे बहुत सारे वो जड़ा एरिया अडजॉइनिंग सी सारे दा उहदा सैंपलिंग कर दित्ते। सो इस करके इसी तरीके नाल जिथे जिथे भी साडियां टीमां जिथे सानू लगता भी कोई कलस्टर बन रहे हैं जां माइक्रो कंटेनमेंट जोन बन रहे हैं उत्थे जाके तो बिल्कुल ही एक्सटेंसिव सैंपलिंग होंदी है और रूटीन च भी साडी सैंपलिंग तुसी देख सकते हो कि बहुत ज़्यादा मतलब 800-900 सैंपल घट्टो घट असी जिहड़ा हैगा पर डे लै रहे हैं। सो उस करके जिहड़ा हैगा केसिस जिहड़े ने वो ज़्यादा आ रहे हैं जिथों तक केसिस आ रहे हैं उन्हां चों बहुते केसिस आपां जे देखिए तो वो होम आइसोलेशन असी रख रहे हैं और वो ठीक हो के अपने अपने घर ठीक हो रहे हैं। कुछ लोग जिन्होंने कोमॉर्बिडिटी सीगियां ठीक है तो उन्होंने जदों असी अपने बड़े हस्पतालों में लेके जाना साढ़े वह होंगे क्योंकि ये डिजीज़ जिहड़ी कि साड़ी इम्यूनिटी बॉडी फाइट करती है जिहदे नाल डिजीज़ नाल लड़ती है जे पहले ही कोमॉर्बिडिटी होवे किसी नूं क्रॉनिक डिजीज़ हो उहदे च इम्यूनिटी लैवल जिहड़ा हैगा ना थोड़ा जिहा घट हुंदा। सो इस करके जिहड़ियां डैथ तुसीं गल कीती है 85 साडियां डैथ हुई हैं तकरीबन 4000 के केसां चों 3993 कल साडे केस सीगे। सो वह जिहड़ियां मोस्ट ऑफ दी डैथ्स हुई ने वह बड़े बड़े इंस्टीट्यूशनों ही जाके हुई ने दैट मीनस कि भी पेशेंट नूं पूरा असी अखीर तक उन्हां दी कोशिश की गई भी इन्हां नूं आपां राजी कर लीए। इसी करके साडे चीफ मिनिस्टर साहब साडे सेहत मंत्री साहब बार बार लोगों को अपील कर रहे हैं भी आपां वध तो वध अपनी सैंपलिंग कराओ जे किसी नूं माड़ा जिहा भी शक पैंदा जरूर सैंपलिंग कराओ उहदे नाल की फायदा हुंदा कि अर्ली जे डायग्नोसिस हो जाए तो जिहड़े उहदे बॉडी ते इफेक्ट आने आ भावें बीमारी का इलाज नहीं है यह भी कहा गया कि जे इलाज नहीं फिर क्यों सैंपलिंग करानी है जे इलाज भावें हले पूरा जिहड़ा हैगा नहीं आया पर जिहड़ी जदों सैंपलिंग असीं अर्ली स्टेज ते कर लैंदे आ असीं उहनूं मोनिटरिंग शुरू कर दिंदे आ तो वो जो बॉडी तो इफेक्ट आते हैं उन्होंने कई तरह दियाे को एंटीवायरल इम्यूनोसप्रेसेंट्स से होर कई किस्म ड्रग्स ने ईवन प्लाज्मा थैरेपी भी अपने थोड़ा पता भी इतने भी आप मोहाली भी दी है। सो वो फायदे भी हुए हैं। सो इस तरह के असी मतलब प्लैन कर सकते हैं कि जोड़ा कुछ जोड़ा डैमेज है उन्होंने घटाया जा सके। सो इसी करके बार बार ये अपील की जाती है भी ये चीज़ उन्ना चिर तक आपू काबू नहीं कर सकते जिन्ना चिर तक आप नियमों नहीं पालना करा। फिर भी मैं ये कह रहा भी जो हूँ भी आप मास्क लाने शुरू कर दिए आप सोशल डिस्टेंसिंग मेनटेन करिए अनसैसरली कट्ठा च ना जाइए बिना मतलब तो घरों ना निकलीए जिथे भी चाहे आप दफ्तर च बैठे हैं जा कितने बैठे हैं अपना सोशल डिस्टेंस उत्थे भी मेनटेन करिए और अपने बार बार अपने हाथ धो लिए जे आपने किसी सरफेस न टच किया हैगा। तो होर जिहड़ी वड्डी गल है कि जे अपने घर च कोई मैंबर
ਖੰਘ ਜ਼ੁਕਾਮ ਜਾਂ ਬੁਖਾਰ ਵਾਲਾ ਆਪਾਂ ਨੂੰ ਲੱਗਦਾ ਹੈ ਤਾਂ ਆਪਾਂ ਘਰ 'ਚ ਵੀ ਉਹਦਾ ਸੈਂਪਲਿੰਗ ਵੀ ਕਰਾਉਣੀ ਹੈ ਔਰ ਉਹਦੇ ਤੋਂ ਵੱਖ ਹੋ ਜਾਣਾ, ਉਹਨੂੰ ਪਹਿਲਾਂ ਹੀ ਵੱਖ ਕਰ ਦਿਓ ਤਾਂ ਕਿ ਜੇ ਉਸ 'ਚ ਪੋਜ਼ਿਟਿਵਿਟੀ ਆਉਂਦੀ ਵੀ ਹੈ ਤਾਂ ਹੋਰ ਬਾਕੀ ਦੇ ਮੈਂਬਰਾਂ ਨੂੰ ਬਚਾਇਆ ਜਾ ਸਕੇ। ਇਹ ਬਹੁਤ ਵੱਡਾ ਜਿਹੜਾ ਆਪਾਂ ਨੂੰ ਘਰਾਂ 'ਚ ਵੀ ਜਿਹੜੀ ਹੈ ਨਾ ਨਿਯਮਾਂ ਦੀ ਪਾਲਣਾ ਕਰਨੀ ਪਊਗੀ, ਸੁਸਾਇਟੀ 'ਚ ਤਾਂ ਕਰਨੀ ਕਰਨੀ ਹੈ, ਇਹਨੂੰ ਆਪਾਂ ਘਰਾਂ 'ਚ ਵੀ ਜਿਹੜਾ ਇਹਨੂੰ ਅਪਣਾਈਏ, ਇਹਨੂੰ ਰਿਲੀਜੀਅਸਲੀ ਅਪਣਾਈਏ। ਮੈਂ ਵਾਰ ਵਾਰ ਕਹਿੰਦਾ ਹੁੰਦਾ ਅਤੇ ਹਲੇ ਵੀ ਮੈਂ ਸਮਝਦਾ ਕਿ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਸਰਜ ਸਾਰੇ ਕਿਤੇ ਹੀ ਹੈ। ਇਹ ਸਰਜ ਛੇਤੀ ਠੀਕ ਹੋ ਸਕਦੀ ਹੈ ਜੇ ਆਪਾਂ ਇਹਨੂੰ ਇਹਦੀਆਂ ਚੇਨਸ ਨੂੰ ਕੱਟ ਦਈਏ, ਚੇਨਸ ਬ੍ਰੇਕ ਕਰ ਦਈਏ। ਤਾਂ ਇਸ ਇਹ ਬ੍ਰੇਕ ਕੌਣ ਕਰ ਸਕਦਾ? ਬ੍ਰੇਕ ਸਾਡੇ ਸਾਰੇ ਜਨਤਾ ਕਰ ਸਕਦੀ ਹੈ, ਸਮਾਜ ਦੇ ਸਾਡੇ ਵਾਸੀ ਕਰ ਸਕਦੇ ਹਾਂ। ਉਹ ਆਪਸ 'ਚ ਇਹਨਾਂ ਨੂੰ ਮੰਨ ਕੇ, ਇਹਨਾਂ ਨੂੰ ਇੱਕ ਦੂਜੇ ਨੂੰ ਅਲੱਗ ਹੋ ਕੇ ਆਪਣੇ ਆਪ ਜਿਹੜੀ ਹੈ, ਜਦੋਂ ਅਗਲੇ ਕੋਲ ਹੀ ਨਹੀਂ ਜਾਏਗੀ ਤਾਂ ਆਪੇ ਡਿਜ਼ੀਜ਼ ਖਤਮ ਹੋ ਜਾਏਗੀ, ਚੇਨ ਟੁੱਟ ਜਾਏਗੀ। ਸਰ ਇੱਕ ਗੱਲ ਹੋਰ ਸੀ ਕਿ ਤੁਹਾਡੇ ਹੀ ਪ੍ਰੋਫੈਸ਼ਨ ਦੇ ਬੜੇ ਕਈ ਡਾਕਟਰਾਂ ਨੇ ਨਾ ਵੀਡੀਓ ਵਾਇਰਲ ਕੀਤੇ ਹੈਗੇ ਨੇ ਕਿ ਤੁਸੀਂ ਕੋਮੋਰਬਿਡਿਟੀਜ਼ ਦੀ ਗੱਲ ਕੀਤੀ ਹੈ ਕਿ ਜੇਕਰ ਕੋਈ ਵੀ ਜਿਸ ਦਿਨ ਤੋਂ ਕਰੋਨਾ ਆਇਆ ਹੈਗਾ ਉਸ ਦਿਨ ਤੋਂ ਬਾਅਦ ਕੋਈ ਵੀ ਬੰਦਾ ਕਿਸੇ ਹੋਰ ਬਿਮਾਰੀ ਨਾਲ ਨਹੀਂ ਮਰਿਆ ਉਹਦਾ ਕਰੋਨਾ ਪੋਜ਼ਿਟਿਵ ਆ ਜਾਂਦਾ ਹੈਗਾ, ਅਤੇ ਵੀ ਇਹ ਕੀ ਗੱਲ ਹੈ ਕਿ ਉਹ? ਅਤੇ ਦੂਸਰੀ ਗੱਲ ਹੈ ਕਿ ਜੇਕਰ ਇੱਕ ਘਰ ਦੇ ਵਿੱਚ ਇੱਕ ਮੈਂਬਰ ਨੂੰ ਹੋ ਗਿਆ ਤਾਂ ਉਹਦੇ ਬਾਕੀ ਦੇ ਜਿਹੜੇ ਮੈਂਬਰ ਹੈਗੇ ਨੇ ਜੀ ਉਹਨਾਂ ਦੀ ਰਿਪੋਰਟ ਨੈਗੇਟਿਵ ਆਉਂਦੀ ਹੈ ਕਈ ਵਾਰ, ਇਹਦਾ ਮਤਲਬ ਇਹ ਕੰਟੇਜੀਅਸ ਨਹੀਂ ਹੈ? ਮਤਲਬ ਇਹੋ ਜਿਹੇ ਸਵਾਲ ਉਹਨਾਂ ਵੱਲੋਂ ਖੜ੍ਹੇ ਕੀਤੇ ਗਏ ਨੇ, ਤੁਹਾਨੂੰ ਕੀ ਸੱਚਾਈ ਲੱਗਦੀ ਹੈ ਸਰ ਇਹਨਾਂ 'ਚ? ਦੇਖੋ ਜੇ ਪਰਿਵਾਰ ਦੇ ਸਾਰੇ ਮੈਂਬਰ, ਜਿਵੇਂ ਮੈਂ ਪਹਿਲਾਂ ਹੀ ਅਪੀਲ ਕਰ ਚੁੱਕਿਆ, ਨਿਯਮਾਂ ਦੀ ਪਾਲਣਾ ਕਰਨਗੇ ਤਾਂ ਉਹ ਬਚ ਜਾਣਗੇ। ਇਸ ਤਰ੍ਹਾਂ ਨਹੀਂ ਹੈ ਵੀ ਉਹਨਾਂ ਕੋਲ ਜ਼ਰੂਰੀ ਹੋਣਾ। ਜੇ ਉਹਨਾਂ ਨੇ ਜਿਹਨੂੰ ਬੰਦੇ ਕੋਲ ਕੋਈ ਸਿਮਟਮ ਆਇਆ ਉਹਦੇ ਨਾਲ ਨਹੀਂ ਗਏ, ਉਹਨੂੰ ਆਈਸੋਲੇਟ ਕਰਤਾ ਪਹਿਲਾਂ ਹੀ ਆਪਣੇ ਘਰ ਵਿੱਚ, ਤਾਂ ਉਹਨਾਂ ਦਾ ਬਚਾਅ ਹੋ ਗਿਆ, ਤਾਂ ਇੱਕ ਕੁਦਰਤੀ ਗੱਲ ਹੈ। ਦੂਜੀ ਗੱਲ ਇਹ ਹੈਗੀ ਆ, ਜਿੱਥੋਂ ਤੱਕ ਕਿਹਾ ਗਿਆ ਕਿ ਹੋਰ ਬਿਮਾਰੀਆਂ ਜਿਹੜੀਆਂ ਘਟੀਆਂ, ਉਹਦਾ ਕਾਰਨ ਵੀ ਸਾਡੀ ਇਹ ਜਿਹੜਾ ਆਪਾਂ ਪ੍ਰਵੈਂਸ਼ਨ ਲੈ ਰਹੇ ਹਾਂ ਉਹ ਇਨਡਾਇਰੈਕਟਲੀ ਰਿਸਪੋਂਸੀਬਲ ਹੈ ਉਹ ਦੂਜੀਆਂ ਬਿਮਾਰੀਆਂ ਨੂੰ ਘਟਾਉਣ 'ਚ ਵੀ, ਕਿਉਂ ਆਪਣੇ ਕੋਲ ਜ਼ੁਕਾਮ ਦੂਜੀ ਤਰ੍ਹਾਂ ਵੀ ਤਾਂ ਹੋ ਜਾਂਦਾ ਸੀਗਾ, ਹੋ ਜਾਂਦਾ ਸੀ, ਫਿਰ ਉਹਦੇ ਨਾਲ ਨਮੋਨੀਆ ਹੋ ਸਕਦਾ ਸੀ, ਜੇ ਇਹਦੇ ਨਾਲ ਵੀ ਨਮੋਨੀਆ ਹੁੰਦਾ ਉਹ ਹੋਰ ਕਿਸਮ ਦਾ ਨਮੋਨੀਆ ਹੁੰਦਾ, ਪਰ ਉਹ ਵੀ ਜਿਹੜੀਆਂ ਚੀਜ਼ਾਂ ਤੋਂ ਬਚਾਅ ਹੋ ਰਿਹਾ ਉਹ ਇਸੇ ਕਰਕੇ ਹੋ ਰਿਹਾ ਵੀ ਆਪਾਂ ਜਿਹੜਾ ਪਰਹੇਜ਼ ਰੱਖ ਰਹੇ ਹਾਂ, ਚਾਹੇ ਆਪਾਂ ਓਨਾ ਜ਼ਿਆਦਾ ਨਹੀਂ ਰੱਖ ਰਹੇ, ਜੇ ਆਪਾਂ ਜ਼ਿਆਦਾ ਰੱਖ ਲਈਏ ਤਾਂ ਆਪਾਂ ਇਹਦੇ 'ਤੇ ਵੀ ਕਾਬੂ ਪਾ ਲਾਂਗੇ। ਸੋ ਇਸ ਕਰਕੇ ਕੁਛ ਹੋਰ ਹੁੰਦਾ ਵੀ ਬੰਦੇ ਜਿਹੜੇ ਘਰਾਂ 'ਚ ਹੈਗੇ ਆ ਉਹ ਆਪਣੇ ਖੁਰਾਕ ਵਧੀਆ ਖਾ ਲੈਂਦੇ ਆ, ਜੰਕ ਫੂਡ ਵੱਲ ਨਹੀਂ ਜਾਂਦੇ, ਆਪਾਂ ਵੇਸਟ ਹੋਰ ਜਦੋਂ ਆਪਾਂ ਪਾਰਟੀਆਂ ਸ਼ਾਰਟੀਆਂ 'ਚ ਬੈਠ ਕੇ ਆਪਾਂ ਉਹ ਇਸ ਤਰ੍ਹਾਂ ਦਾ ਕਰਦੇ ਹਾਂ ਤਾਂ ਉਹਦੇ ਨਾਲੋਂ ਆਪਾਂ ਘਰ ਦਾ ਜਿਹੜਾ ਫੂਡ ਖਾਂਦੇ ਹਾਂ ਜ਼ਿਆਦਾ ਵਧੀਆ ਖਾਂਦੇ ਹਾਂ, ਔਰ ਉਹਦੀ ਮਿਕਦਾਰ ਵੀ ਆਪਾਂ ਠੀਕ ਰੱਖਦੇ ਹਾਂ। ਸੋ ਇਹ ਚੀਜ਼ਾਂ ਕਈ ਸਾਰੀਆਂ ਹੈਲਪਫੁੱਲ ਨੇ, ਪਰ ਇਨਡਾਇਰੈਕਟਲੀ ਇਹ ਤਾਂ ਹੀ ਹੋ ਰਿਹਾ ਵੀ ਜੇ ਆਪਾਂ ਨੇ ਆਹ ਜਿਹੜਾ ਪਰਹੇਜ਼ ਕੀਤਾ। ਇਹ ਨਹੀਂ ਵੀ ਉਹ ਬਿਮਾਰੀਆਂ ਬਚ ਗਈਆਂ, ਉਹ ਆਈਆਂ ਹੀ ਨਹੀਂ, ਇੱਦਾਂ ਦੀਆਂ ਗੱਲਾਂ ਨਹੀਂ ਹੈ, ਉਹ ਵੀ ਕਿਸੇ ਨਾ ਕਿਸੇ ਕਾਰਨ ਇਹਨਾਂ ਗੱਲਾਂ ਤੋਂ ਹੁੰਦੀਆਂ ਨੇ, ਭਾਵੇਂ ਉਹ ਕੰਟੇਜੀਅਸ ਨਹੀਂ ਵੀ ਹੁੰਦੀਆਂ ਬਹੁਤੀਆਂ, ਪਰ ਫਿਰ ਵੀ ਉਹਦੇ ਨਾਲ ਬਚਾਅ ਜਿਹੜਾ ਥੋੜ੍ਹਾ ਜਿਹਾ ਹੋ ਰਿਹਾ। ਪਰ ਹੁਣ ਮੈਂ ਬੇਨਤੀ ਕਰੂੰਗਾ ਸਾਰਿਆਂ ਨੂੰ, ਕਿਤੇ ਐਂ ਨਾ ਸੋਚੀ ਜਾਓ ਵੀ ਕਿ ਬਿਮਾਰੀਆਂ ਜਿਹੜੀਆਂ ਨੇ ਸਾਰੀਆਂ ਦਾ ਹੀ ਬਚਾਅ ਹੋ ਜਾਣਾ। ਮੈਂ ਅੱਜ ਅਪੀਲ ਕਰਦਾ ਤੁਹਾਡੇ ਮਾਧਿਅਮ ਦੇ ਦੁਆਰਾ ਵੀ ਡੈਂਗੀ ਇੱਕ ਜਿਹੜੀ ਬਿਮਾਰੀ ਹੈ ਉਹ ਆਉਣ ਵਾਲੀ ਹੈ, ਹੁਣ ਇਹਨਾਂ ਦਿਨਾਂ 'ਚ ਬਹੁਤ ਹੁੰਦਾ, ਔਰ ਕੁਛ ਸਾਡੇ ਕੋਲ ਥੋੜ੍ਹੇ ਜਿਹੇ ਇੱਕਾ ਦੁੱਕਾ ਕੇਸ ਆਏ ਵੀ ਨੇ, ਠੀਕ ਹੈ। ਸੋ ਉਸ ਲਈ ਆਪਾਂ ਨੂੰ ਹੁਣ ਘਰਾਂ 'ਚ ਆਰਾਮ ਨਾਲ ਬੈਠੇ ਹਾਂ, ਆਪਾਂ ਕੋਈ ਕੰਮ ਵੀ ਨਹੀਂ ਕਰਨਾ। ਸੋ ਆਪਾਂ ਘਰ ਦਾ ਆਲਾ ਦੁਆਲਾ ਸਾਫ਼ ਕਰ ਲਈਏ, ਆਪਣੇ ਕੂਲਰ ਸਾਫ਼ ਕਰ ਲਈਏ, ਆਪਣੇ ਫਰਿੱਜ ਸਾਫ਼ ਕਰ ਲਈਏ, ਤਾਂ ਘੱਟੋ ਘੱਟ ਸਾਨੂੰ ਡੇਂਗੂ ਤਾਂ ਨਾ ਹੋਵੇ। ਜੇ ਕਿਉਂਕਿ ਜੇ ਡੇਂਗੂ ਇੱਕ ਬੰਦੇ ਨੂੰ ਹੋ ਜਾਂਦਾ ਹੈ ਤਾਂ ਉਹਦੇ ਨਾਲ ਨਾਲ ਉਹਨੂੰ ਕੋਵਿਡ ਪੋਜ਼ਿਟਿਵਿਟੀ ਵੀ ਆ ਜਾਂਦੀ ਹੈ, ਤਾਂ ਦੋਨੋਂ ਪਾਸੇ ਤੋਂ ਇਮਿਊਨਿਟੀ ਡਾਊਨ ਹੋਣ ਨਾਲ ਨੁਕਸਾਨ ਜ਼ਿਆਦਾ ਹੋ ਸਕਦਾ। ਸਰ ਇੱਕ ਮੇਰਾ ਸਵਾਲ ਸੀਗਾ ਕਿ ਜਦੋਂ ਕਰੋਨਾ ਆਇਆ ਜੀ ਉਦੋਂ ਪਿੰਡਾਂ ਦੇ ਵਿੱਚ ਲੋਕਾਂ ਨੇ ਨਾ ਆਪਣੇ ਬੈਰੀਕੇਡਸ ਲਾਤੇ ਸੀ, ਆਮ ਜਿਹੜੇ ਅਨਨੋਨ ਬੰਦੇ ਸੀ ਉਹਨਾਂ ਨੂੰ ਪਿੰਡ 'ਚ ਵੜਨ ਨਹੀਂ ਸੀ ਦਿੱਤਾ ਜਾਂਦਾ, ਪਰੰਤੂ ਹੁਣ ਇੱਕ ਦੋ ਦਿਨ ਤੋਂ ਖਬਰਾਂ ਆ ਰਹੀਆਂ ਨੇ ਕਿ ਲੋਕ ਹੈਲਥ ਡਿਪਾਰਟਮੈਂਟ ਦੀਆਂ ਟੀਮਾਂ ਨੂੰ ਨਹੀਂ ਜਾਣ ਦੇ ਰਹੇ, ਉਹਨਾਂ ਨੂੰ ਇਹ ਭ੍ਰਾਂਤੀ ਹੋ ਗਈ ਵੀ ਕਿਤੇ ਜਿੰਨੀ ਟੈਸਟਿੰਗ ਹੋ ਰਹੀ ਆ ਉੱਨੀ ਜ਼ਿਆਦਾ ਕਰੋਨਾ ਨਿਕਲ ਕੇ ਆ ਰਿਹਾ, ਵੀ ਸ਼ਾਇਦ ਸਰਕਾਰ ਨੂੰ ਕਿਤੋਂ ਪੈਸੇ ਮਿਲ ਰਹੇ ਨੇ, ਕੁਛ ਇਹੋ ਜਿਹੀ ਗੱਲ ਸਾਹਮਣੇ ਆਈ ਹੈ ਜੀ? ਦੇਖੋ ਜਿੱਥੋਂ ਤੱਕ ਸਾਡੇ ਵੀ ਹਸਪਤਾਲ ਦੀ ਇੱਕ ਆਡੀਓ ਵਾਇਰਲ ਹੋਈ ਸੀ, ਅਸੀਂ ਉਹਦੇ 'ਤੇ ਉਹਨੂੰ ਆਪਣੀ ਵੀਡੀਓ ਕੱਲ੍ਹ ਰਿਲੀਜ਼ ਕਰਕੇ ਪੂਰੀ ਤਰ੍ਹਾਂ ਉਹਦਾ ਖੰਡਨ ਕੀਤਾ ਔਰ ਉਹਦੇ 'ਚ ਫੈਕਟਸ ਵੀ ਸਾਰੇ ਦੱਸੇ। ਇਹ ਬੜੀ ਕਲੀਅਰ ਗੱਲ ਹੈਗੀ ਆ ਵੀ ਸਾਡੇ ਹਸਪਤਾਲ 'ਚ ਜੇ ਆਡੀਓ ਕੀਤੀ ਹੈ ਤਾਂ ਇੱਥੇ ਅਸੀਂ ਮਰੀਜ਼ ਹੀ ਨਹੀਂ ਕੋਵਿਡ ਦੇ ਰੱਖ ਰਹੇ, ਅਸੀਂ ਤਾਂ ਗਿਆਨ ਸਾਗਰ ਰੱਖਦੇ ਹਾਂ, ਹਾਲੇ ਤੱਕ ਇੱਥੇ ਇੱਕ ਡੈਥ ਨਹੀਂ ਹੋਈ। ਸੋ ਇਹ ਅਸੀਂ ਜੇ ਡੈਥ ਹੀ ਨਹੀਂ ਹੋਈ ਤਾਂ ਉਹਦੇ ਔਰਗਨ ਕਿਹਨੇ ਕੱਢਣੇ ਸੀਗੇ, ਜੇ ਜਿਹੜੀ ਐਲੀਗੇਸ਼ਨ ਵੀ ਹੈ। ਸੋ ਇਹ ਹੱਸੋ ਹੀ ਨਹੀਂ ਗੱਲ ਲੱਗਦੀ ਹੈ, ਆਪੇ ਪਤਾ ਲੱਗ ਜਾਂਦੀ ਹੈ। ਸੋ ਇਸ ਗੱਲ ਤੋਂ ਸਮਝਣਾ ਚਾਹੀਦਾ ਵੀ ਇਹ ਕਿਹਨਾਂ ਨੇ ਇਹ ਜਿਹੜੀਆਂ ਪਾਈਆਂ ਨੇ ਆਡੀਓ, ਅਤੇ ਇਹਦਾ ਕੀ ਮੰਤਵ ਹੈ? ਮੋਟੀਵੇਟਡ ਨੇ ਬਿਲਕੁਲ। ਸੋ ਇਸੇ ਤਰੀਕੇ ਨਾਲ ਜਿਹੜੀਆਂ ਜੇ ਆਪਾਂ ਕਹਿ ਦਈਏ ਵੀ ਮੈਂ ਕੱਲ੍ਹ ਵੀ ਦੱਸਿਆ ਸੀ ਵੀ ਅੰਗ ਕੱਢਣਾ ਇਹ ਇੱਦਾਂ ਦਾ ਕੰਮ ਨਹੀਂ ਗਾ ਵੀ ਜਾ ਕੇ
ਆਪਾਂ ਨੇ ਸੇਬ ਕੇਲੇ ਲੈ ਆਉਂਦੇ ਅਤੇ ਜਾ ਕੇ ਇੱਕ ਮੰਡੀ 'ਚੋਂ ਚੱਕੇ ਅਤੇ ਦੂਜੀ ਮੰਡੀ 'ਚ ਜਾ ਕੇ ਵੇਚ ਆਉਂਦੇ, ਇਸ ਤਰ੍ਹਾਂ ਨਹੀਂ ਹੁੰਦਾ। ਜਿਹੜੇ ਅੰਗ ਕੱਢਣ ਵਾਲਾ ਉਹ ਦੂਜੇ ਇੱਕ ਪੇਸ਼ੈਂਟ ਨੂੰ ਵੀ ਪਾਉਣਾ ਪੈਂਦਾ ਅਤੇ ਦੂਜੇ ਨੂੰ ਵੀ ਨਾਲ ਉਹਦਾ ਕਰਕੇ ਕੋ ਟੈਸਟਿੰਗ ਕਰਕੇ ਮੈਚਿੰਗ ਕਰਕੇ ਫਿਰ ਇਹ ਦੇਖਣਾ ਪੈਂਦਾ ਵੀ ਅੰਗ ਠੀਕ ਵੀ ਹੈ। ਹੁਣ ਜੇ ਪੇਸ਼ੈਂਟ ਹੀ ਕੋਵਿਡ ਪੇਸ਼ੈਂਟ ਹੈ ਉਹਦਾ ਅੰਗ ਆਪਾਂ ਕਿਵੇਂ ਲੈ ਸਕਦੇ ਹਾਂ? ਨਹੀਂ ਲੈ ਹੀ ਨਹੀਂ ਸਕਦੇ ਉਹਨਾਂ ਦਾ। ਫਿਰ ਜੇ ਉਹਨਾਂ ਦਾ ਪਹਿਲਾਂ ਉਹਦਾ ਜੇ ਡਿਫੈਕਟਿਵ ਹੀ ਹੋਊਗਾ, ਕਿਉਂਕਿ ਜੇ ਉਹਦੇ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਬਿਮਾਰੀ ਕਿਸੇ ਵੀ ਅੰਗ 'ਤੇ ਅਸਰ ਕਰ ਸਕਦੀ ਹੈ। ਸੋ ਆਪਾਂ ਹਾਊ ਕੈਨ ਵੀ ਟੇਕ ਦੇ ਰਿਸਕ, ਠੀਕ ਹੈ ਨਾ। ਸੋ ਨਾਲੇ ਉੱਥੇ ਸਾਰਿਆਂ ਦੇ ਸਾਹਮਣੇ ਹੋ ਰਿਹਾ, ਜਿਹੜੇ ਕੋਵਿਡ ਦੇ ਪੇਸ਼ੈਂਟ ਹੁੰਦੇ ਆ ਉਹ ਇੰਟੈਂਸਿਵ ਕੇਅਰ 'ਚ ਸਾਰਿਆਂ ਦੇ ਸਾਹਮਣੇ ICU 'ਚ ਇਕੱਠੇ ਪਏ ਹੁੰਦੇ ਆ। ਸੋ ਇਜ਼ ਪੋਸੀਬਲ ਵੀ ਇੱਕ ਬੰਦੇ ਦਾ ਤੁਸੀਂ ਇੱਦਾਂ ਕਰ ਸਕਦੇ ਹੋ? ਬੜੀਆਂ ਹਾਸੋਹੀਣੀਆਂ ਗੱਲਾਂ ਨੇ। ਮੈਂ ਤਾਂ ਇਹ ਕਹੂੰਗਾ ਵੀ ਬਿਲਕੁਲ ਇਸ ਕਰਕੇ ਐਂਟੀ ਸੋਸ਼ਲ ਐਲੀਮੈਂਟਸ ਦੇ ਦੁਆਰਾ ਜਿਹੜੀਆਂ ਇਹ ਰੇਜ਼ ਕੀਤੀਆਂ ਗਈਆਂ ਨੇ, ਔਰ ਇਹ ਸਾਰਿਆਂ ਨੂੰ ਸਮਾਜ ਦੇ ਜਿੰਨੇ ਵੀ ਅਗਾਂਹ ਵਧੂ ਵਿਅਕਤੀ ਨੇ ਜਾਂ NGOs ਨੇ ਜਾਂ ਰਾਜਸੀ ਪਾਰਟੀਆਂ ਨੇ ਜਾਂ ਧਾਰਮਿਕ ਪਾਰਟੀਆਂ ਲੋਕ ਨੇ, ਉਹਨਾਂ ਨੂੰ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਇਹੋ ਜਿਹੇ ਲੋਕਾਂ ਦਾ ਖੰਡਨ ਕਰਕੇ, ਤਾਂ ਕਿ ਇਹ ਨਾ ਹੋਵੇ ਵੀ ਜਿਹੜੀ ਕਿਤੇ ਆਪਾਂ ਜਿਵੇਂ ਜੇ ਪਿੰਡ ਦਾ ਪਾਤਾ ਵੀ ਅਸੀਂ ਨਹੀਂ, ਸਾਨੂੰ ਤਾਂ ਨਹੀਂ ਜਾਣ ਦਿੱਤਾ, ਪਰ ਜਦੋਂ ਤੱਕ ਅਸੀਂ ਜਾਵਾਂਗੇ ਤਾਂ ਉਦੋਂ ਤੱਕ ਫਿਰ ਉਹ ਅਸੀਂ ਉਹ ਮਰੀਜ਼ ਨੂੰ ਬਚਾ ਨਹੀਂ ਸਕਾਂਗੇ, ਉਹਦਾ ਨੁਕਸਾਨ ਹੋ ਜਾਊਗਾ ਲਾਸਟ 'ਚ। ਮੈਂ ਪਹਿਲਾਂ ਹੀ ਵਾਰ ਵਾਰ ਕਹਿ ਰਿਹਾ, ਅਰਲੀ ਸਟੇਜ 'ਤੇ ਜੇ ਪਕੜਿਆ ਜਾਂਦਾ ਤਾਂ ਉਹਨੂੰ ਬਚਾਇਆ ਜਾ ਸਕਦਾ। ਸਰ ਮੇਰਾ ਆਖਰੀ ਸਵਾਲ ਹੈਗਾ ਕਿ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚੋਂ, ਲੋਕ ਅਕਸਰ ਸਾਨੂੰ ਇਹ ਸਵਾਲ ਕਰਦੇ ਨੇ ਕਿ ਇਹ ਵਾਇਰਸ ਅੱਗੇ ਕਿੰਨਾ ਟਾਈਮ ਹੋਰ ਲੱਗੇਗਾ, ਕਿਉਂਕਿ ਸਰ ਆਹ ਮਹੀਨਾ ਤਾਂ ਸਪਟੰਬਰ ਸ਼ੁਰੂ ਹੋ ਗਿਆ ਅਤੇ 2-3 ਮਹੀਨੇ ਰਹਿ ਗਏ ਜੀ ਇਸ ਸਾਲ ਦੇ ਵਿੱਚ, ਲੋਕਾਂ ਦੇ ਰੋਜ਼ੀ ਰੋਟੀ ਦੇ ਸਵਾਲ ਵੀ ਜੁੜੇ ਹੋਏ ਨੇ, ਅਨਲੋਕ ਦੁਆਰਾ ਕੀਤਾ ਗਿਆ, ਅਤੇ ਜੇ ਆਪਾਂ ਇੱਕ ਅਮੂਮਨ ਗੱਲ ਕਰੀਏ ਕਿ ਕਿੰਨਾ ਟਾਈਮ ਲੱਗ ਰਿਹਾ ਤੁਹਾਨੂੰ, ਕਿਉਂਕਿ ਵੈਕਸੀਨੇਸ਼ਨ ਤਾਂ ਆਇਆ ਨਹੀਂ ਜੀ, ਇੱਕ ਲੋਕਾਂ ਨੇ ਆਪਣਾ ਹੀ ਖਿਆਲ ਆਪ ਰੱਖਣਾ ਹੈਗਾ? ਦੇਖੋ ਮੈਂ ਸ਼ੁਰੂ ਤੋਂ ਹੀ ਇਹ ਗੱਲ ਕਹੀ ਸੀ, ਸਾਡੀ ਸਰਕਾਰ ਵੀ ਇਹ ਗੱਲ ਕਹਿ ਰਹੀ ਹੈ, ਇਹਦਾ ਕਿੰਨਾ ਟਾਈਮ ਇਹ ਡਿਜ਼ੀਜ਼ ਨੂੰ ਹੋਰ ਲੱਗਣਾ ਇਹ ਆਪਾਂ ਆਪਣੇ ਹੱਥ 'ਚ ਹੈ, ਲੋਕਾਂ ਦੇ ਹੱਥਾਂ 'ਚ, ਲੋਕਾਂ ਦੇ ਹੱਥਾਂ 'ਚ ਹੈ ਬਿਲਕੁਲ ਸਾਫ਼। ਜੇ ਅਸੀਂ ਬਿਲਕੁਲ ਪਰਹੇਜ਼ ਕਰਨਾ ਸ਼ੁਰੂ ਕਰਦੇ ਹਾਂ ਇਕਦਮ ਖਤਮ ਹੋ ਜਾਏਗੀ, ਜਦ ਜਾਣੀ ਹੋਣੀ ਅੱਗੇ ਅਤੇ ਅੱਗੇ ਜਦ ਸਪਰੈਡ ਹੀ ਨਹੀਂ ਹੋਊਗੀ ਤਾਂ ਆਪਣੇ ਆਪ ਖਤਮ ਹੋ ਜੂਗੀ। ਸਰ ਹੁਣ ਚਾਈਨਾ ਦੀ ਗੱਲ ਕਰੀਏ, ਉੱਥੋਂ ਆਇਆ ਜੀ ਕਰੋਨਾ ਅਤੇ ਉੱਥੇ 40,000 ਟੋਟਲ ਪੇਸ਼ੈਂਟ ਸੀਗਾ, 6,000 ਮੌਤਾਂ ਸੀ, ਉਹ ਤੋਂ ਬਾਅਦ ਨਾ ਕਰੋਨਾ ਵਧਿਆ ਨਾ ਮੌਤ ਹੋਈ, ਉਹਨਾਂ ਨੇ ਕੰਟਰੋਲ ਕਰ ਲਿਆ ਜੀ ਬਿਲਕੁਲ? ਦੇਖੋ ਇਸ ਤਰ੍ਹਾਂ ਹੈ, ਚਾਈਨਾ ਦੇ ਬਾਰੇ ਨਹੀਂ ਦੱਸਿਆ ਜਾ ਸਕਦਾ, ਚਾਈਨਾ ਦੇ ਬਾਰੇ ਬਹੁਤ ਸਾਰੇ ਭੁਲੇਖੇ ਨੇ ਲੋਕਾਂ ਦੇ ਮੀਡੀਆ 'ਚ, ਤੁਹਾਡੇ ਵੀਰਾਂ ਵੱਲੋਂ ਹੀ ਕਰੇ ਗਏ ਨੇ, ਮੈਂ ਉਹਦੇ 'ਤੇ ਕਮੈਂਟ ਨਹੀਂ ਕਰਨਾ ਚਾਹੁੰਦਾ। ਉਹ ਕਈ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉੱਥੋਂ ਆ ਰਹੀਆਂ ਨੇ ਜਾਂ ਉਹ ਉੱਥੋਂ ਖਬਰ ਆ ਰਹੀ ਹੈ ਜਾਂ ਨਾ ਆ ਰਹੀ, ਮੈਂ ਉਹਦੇ 'ਤੇ ਨਹੀਂ ਜਾਣਾ ਚਾਹੁੰਦਾ। ਪਰ ਅਸੀਂ ਤਾਂ ਆਪਣੇ ਮੁਲਕ ਦੇ ਲੋਕਾਂ ਨੂੰ ਕਹੀਏ ਵੀ ਤੁਸੀਂ ਭਾਈ ਇਹ ਮੰਨੋ ਅਤੇ ਆਪਾਂ ਖਤਮ ਕਰੀਏ ਅਤੇ ਆਪਾਂ ਵਿਹਲੇ ਹੋਈਏ ਸਗੋਂ ਇਸ ਗੱਲੋਂ, ਠੀਕ ਹੈ ਨਾ। ਸੋ ਸਾਡੇ ਲਈ ਤਾਂ ਜ਼ਿਆਦਾ ਰਿਸਕ ਹੈ ਜਿੰਨਾ ਚਿਰ ਇਹ ਬਿਮਾਰੀ ਰਹਿੰਦੀ ਹੈ। ਤੁਸੀਂ ਇਹ ਦੇਖੋ, ਸਾਡੇ ਪਰਸੋਂ ਅੰਮ੍ਰਿਤਸਰ ਦੇ ਸਾਡੇ SMO ਇਸ ਬਿਮਾਰੀ ਨਾਲ ਸ਼ਿਕਾਰ ਹੋ ਕੇ ਸ਼ਹੀਦ ਹੋ ਗਏ, ਕਿੰਨੇ ਸਾਡੇ ਡਾਕਟਰਸ, ਕਿੰਨੇ ਪੈਰਾਮੈਡੀਕਲ ਸਟਾਫ, ਕਿੰਨੇ ਆਸ਼ਾ ਵਰਕਰਸ, ਕਿੰਨੀਆਂ ਪੋਜ਼ਿਟਿਵ ਆਈਆਂ ਹੋਈਆਂ। ਜੇ ਸੈਂਪਲਿੰਗ ਦਾ ਨੁਕਸਾਨ ਕੋਈ ਹੋਵੇ ਤਾਂ ਸਾਡੀ ਜਮਾਤ ਜਿਹੜੀ ਸਾਡੀ ਇੰਨੀ, ਅਸੀਂ ਤਾਂ ਕਰਨ ਵਾਲੇ ਹਾਂ ਅਤੇ ਅਸੀਂ ਉਹਨਾਂ ਦਾ ਕਿਉਂ ਟੈਸਟ ਕਰੀਏ, ਕਿਉਂ ਉਹਨਾਂ 'ਚ ਪੋਜ਼ਿਟਿਵ ਆਵੇ? ਪੰਜਾਬ ਦੇ ਚੀਫ ਮਿਨਿਸਟਰ ਸਾਹਿਬ ਆਪਣਾ ਟੈਸਟ ਕਿਉਂ ਕਰਾਉਣ? ਸਿਹਤ ਮੰਤਰੀ ਸਾਹਿਬ ਆਪਣਾ ਟੈਸਟ ਕਿਉਂ ਕਰਾਉਣ? ਮੰਤਰੀ ਸਾਹਿਬਾਨ ਅਤੇ MLA ਸਾਹਿਬਾਨ ਕਿਉਂ ਕਰਾਉਣ? ਇਹਨਾਂ ਗੱਲਾਂ ਤੋਂ ਸਬਕ ਲੈਣਾ ਚਾਹੀਦਾ ਵੀ ਇਹ ਗੱਲਾਂ ਸਾਰੀਆਂ ਗਲਤ ਨੇ, ਬੇਫਜ਼ੂਲ ਨੇ। ਆਪਾਂ ਜਿੰਨੀ ਤਾਂ ਹੀ ਸੈਂਪਲਿੰਗ ਕਰਦੇ ਹਾਂ ਤਾਂ ਕਿ ਅਰਲੀ ਸਟੇਜ 'ਤੇ ਬਿਮਾਰੀ ਨੂੰ ਫੜਿਆ ਜਾ ਸਕੇ। ਥੈਂਕ ਯੂ ਵੈਰੀ ਮਚ। ਬਹੁਤ ਬਹੁਤ ਸ਼ੁਕਰੀਆ ਸਰ। ਸੋ ਤੁਸੀਂ ਸੁਣਿਆ ਹੈਗਾ ਕਿ ਸਿਵਲ ਸਰਜਨ ਸਾਹਿਬ ਨੇ ਸਾਰੀ ਜਾਣਕਾਰੀ ਦਿੱਤੀ ਹੈਗੀ ਹੈ ਕਿ ਜੋ ਸਾਡਾ ਇਸ ਚੀਜ਼ ਨਾਲ ਜੁੜਿਆ ਹੋਇਆ ਵਿਹਾਰ ਹੈ ਉਹੀ ਜਦ ਤੱਕ ਚੈਨ ਨਹੀਂ ਕੱਟੇਗਾ ਇਹ ਚੇਨ ਚੱਲਦੀ ਰਹੇਗੀ, ਇਸ ਕਰਕੇ ਚੇਨ ਨੂੰ ਕੱਟਣ ਦੀ ਲੋੜ ਹੈਗੀ ਹੈ ਤਾਂ ਕਿ ਅੱਗੇ ਜਿਹੜੇ ਮਰੀਜ਼ ਨੇ ਉਹ ਨਾ ਵਧਣ, ਅੱਗੇ ਜੋ ਵਾਇਰਸ ਹੈਗਾ ਉਹ ਨਾ ਵਧੇ। ਅਤੇ ਆਪਾਂ ਸੂਬਾ ਸਰਕਾਰ ਦੀ ਗੱਲ ਕਰੀਏ ਤਾਂ ਸੂਬਾ ਸਰਕਾਰ ਵੱਲੋਂ ਇਸ ਵਕਤ ਜ਼ਿਆਦਾ ਜਿਹੜੀਆਂ ਹੈਗੀਆਂ ਨੇ ਉਹ ਸਖਤਾਈਆਂ ਲਾਗੂ ਕੀਤੀਆਂ ਗਈਆਂ ਨੇ, ਅਤੇ ਕੈਪਟਨ ਅਮਰਿੰਦਰ ਵੱਲੋਂ ਕਿਹਾ ਗਿਆ ਕਿ ਅਗਰ ਲੋਕ ਨਹੀਂ ਮੰਨਣਗੇ ਤਾਂ ਮੈਂ ਹੋਰ ਜ਼ਿਆਦਾ ਸਖਤਾਈ ਕਰਨ ਵਾਸਤੇ ਮਜਬੂਰ ਹੋ ਜਾਵਾਂਗਾ। ਸੋ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈਗੀ ਹੈ, ਸੈਂਪਲਿੰਗ ਕਰਾ ਲੈਣੀ ਚਾਹੀਦੀ ਹੈਗੀ ਹੈ ਕਿਉਂਕਿ ਇਹਦੇ ਨਾਲ ਪਕੜ ਦੇ ਵਿੱਚ ਬਿਮਾਰੀ ਆ ਜਾਂਦੀ ਹੈ ਅਤੇ ਤੁਸੀਂ ਇਲਾਜ ਵੀ ਕਰਾ ਸਕਦੇ ਹੋ। ਜੋ ਵੀਡੀਓ ਵਾਇਰਲ ਹੋ ਰਹੀਆਂ ਹੈਗੀਆਂ ਨੇ ਮੀਡੀਆ ਦੇ ਵਿੱਚ ਉਹਨਾਂ ਉੱਤੇ ਨਾ ਜਾਓ, ਉਸ ਚੀਜ਼ ਨੂੰ ਇੱਕ ਜਾਹਿਲ ਬੰਦਿਆਂ ਵੱਲੋਂ ਵੀ ਆਪਣਾ ਹਥਿਆਰ ਬਣਾਇਆ ਗਿਆ ਅਤੇ ਆਪਣੀ ਜੋ ਤੁਹਾਡੀ ਕੋਈ ਵੀ ਕਿਸ ਤਰ੍ਹਾਂ ਦੀ ਕਿਰਿਓਸਟੀ ਆ ਉਹ ਤੁਸੀਂ ਹੈਲਥ ਡਿਪਾਰਟਮੈਂਟ ਨੂੰ ਫੋਨ ਕਰਕੇ ਪਤਾ ਕਰ ਸਕਦੇ ਹੋ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਗਰਚਾ, ਦੈਨਿਕ ਸਵੇਰਾ, ਮੋਹਾਲੀ। All World Open Challenge 17 time gold medalist Mia Rafiq Mohammed Pandit Maulvi Begum Tantrik inna chora thagga to savdan specialist Vashikaran satta number love marriage pati patni ch anban videsh ch pakka hona karobar da na chalna sirf 31 ghantiyan vich samadhan free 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 Mia Rafiq Mohammed mobile 84374 94647 84374 94648।
देश दुनिया की हर वड्डी खबर के लिए हुणे डाउनलोड करो नंबर 1 न्यूज़ ऐप दैनिक सवेरा टाइम।